ਅੱਜ ਪਾਣੀ ਛੱਡ ਹੀ ਦਿੱਤਾ ਜੀ ਨਹਿਰ ਦਾ ਵੀ ਇਹਨਾਂ ਨੇ। ਹੁਣ ਲੋਕਾਂ ਕਣਕਾਂ ਵੈਸੇ ਭਰ ਲਈਆਂ ਮੋਟਰਾਂ ਨਾਲ ਹੀ, ਹੁਣ ਪਾਣੀ ਛੱਡਿਆ ਜੀ। ਚੱਲ ਦੇਰ ਆਏ ਦਰੁਸਤ ਆਏ, ਕਿਸੇ ਦੇ ਕੰਮ 'ਤੇ ਆਊਗਾ ਜੀ। ਸ਼ਹਿਰ ਵੀ ਕਿੰਨੀ ਕੁ ਕਰੀ ਜਾਈਏ, ਜੀ ਤਾਂ ਇੱਥੇ ਲੱਗਦਾ ਨਹੀਂ ਹੈ ਪਿੰਡ। ਕੀ ਕਰਨ ਡਿਆ ਬਣੀਆਂ ਗਲਾਸੀਆਂ ਚੁੱਕੀ ਫਿਰਦਾ, ਲੱਗਦਾ ਇਹਨੇ ਬਾਜ ਆਉਣਾ ਨਹੀਂ ਆ। ਇਹਨੇ ਫਿਰ ਭਾਈਏ ਦੀ ਪਰਖ ਕਰਕੇ ਹੀ ਹਟਣਾ ਹੁਣ। ਤੇ ਪੁੱਤ ਮਹਿੰਗਾ ਬੜਾ ਤੈਨੂੰ ਪੈਣਾ, ਇਹ ਨਾ ਸੋਚੀ ਵੀ ਇੱਕ ਦਿਨ ਪਿਆ ਕੇ ਤੇਰੇ ਨਾਲ ਪਿਆਲੀ ਲੱਗ ਜਾਣੀ ਹੈ। ਤੇ ਜਿੰਨਾ ਚਿਰ ਤੇਰੀ ਨਾ ਨਾ ਮੈਂ ਗਹਿਣੇ ਪਵਾ ਪਾ ਪੀ ਲਈ, ਉਨਾ ਚਿਰ ਨਹੀਂ ਤੈਨੂੰ ਮਿਲਦੀ। ਚੱਲ ਆ ਵੇਖਾਂ ਸਹੀ ਬੜਾ ਕਰਦਾ ਕੀ ਹੈ, ਰੰਗੜ ਜੇ ਆ। ਲੈ ਉਹ ਭਾਈਆ ਲੱਭ ਗਿਆ ਜੀ ਭਾਈਆ। ਮੈਨੂੰ ਵਿਖਾਈ ਤੇ ਜਾਣਾ ਵਾ, ਅੱਜ ਤੇ ਤੂੰ ਪਿਆ ਦੇਗਾ, ਮੁੜ ਕੇ ਮੈਂ ਕਿੱਧਰ ਜਾਣਾ? ਫੇਰ ਵੀ ਮੈਂ ਹੀ ਪਿਆਉਣੀ ਆ। ਵੇਖ ਲਾ ਇਹ ਕੰਮ ਮਹਿੰਗਾ ਪੈਣਾ ਈ। ਉਹ ਨਹੀਂ ਮਹਿੰਗਾ ਪੈਂਦਾ ਕਿਤੇ ਵੀ, ਮੇਰੇ ਨਾਲ ਹੱਥ ਨਾ ਹੱਥ ਤੇ ਹੈਂਡਸ਼ੇਕ ਕੀ ਕਹਿੰਦੇ ਹੁੰਦੇ, ਹੈਂਡਸ਼ੇਕ ਹੈਂਡਸ਼ੇਕ ਤੇ ਕਰ। ਇੱਧਰ ਵੇਖੀ ਭਾਈਆ, ਚੱਲ ਪਹਿਲਾਂ ਮੈਂ ਆਪਣੀ ਮਰਜ਼ੀ ਨਾਲ। ਹੁਣ ਤਾਂ ਤੂੰ ਮੇਰੇ ਮਗਰ ਤੁਰਿਆ ਫਿਰਦਾ ਨਾ, ਮੁੜ ਕੇ ਮੈਂ ਤੇਰੇ ਮਗਰ ਤੁਰ ਭੱਜਣਾ ਵਾ ਤੇ ਤੂੰ ਜਾਨ ਛਡਾਉਣੀ ਯਾਰ। ਇੱਦਾਂ ਕਰ ਹਾਂ ਭਾਈਆ, ਮੈਂ ਤਾਂ ਨਹੀਂ ਉੱਧਰ ਜਾਣਾ, ਅੱਗੇ ਤਾਈ ਹੋਣੀ ਆ, ਪਾਣੀ ਮੰਗਾ ਲਓ ਥੋੜ੍ਹਾ ਜਿਹਾ ਜੱਗ 'ਚ। ਬਸ ਬਸ ਸਹੀ ਆ। ਹਾਂ ਲੈ ਮੈਂ ਬੱਕਰਾ ਵੀ ਬਣਵਾ ਲਿਆ ਹੁੰਦਾ ਜਾ ਕੇ। ਉਹ ਨਹੀਂ ਅੱਜ ਮੂਲੀ ਨਾਲ ਹੀ ਸਾਰ ਲੈਣਾ ਵਾ, ਬੱਕਰਾ ਤਾਂ ਉੱਦਣ ਬਣਾਇਆ ਸੀਗਾ, ਐਵੇਂ ਮੌਕਾ ਹੀ ਗਵਾ ਦਿੱਤਾ ਤੁਸੀਂ। ਆਹੋ ਪਤਾ ਮੈਨੂੰ ਜਿੰਨਾ ਕੁ ਅੱਜ ਬਣਿਆ, ਬੱਕਰਾ ਵੀ ਇੱਦਾਂ ਦਾ ਹੀ ਹੋਣਾ। ਉਹ ਨਹੀਂ ਬੜਾ ਸਵਾਦ ਹੀ ਕਿਤੇ ਮੂੰਹ ਲੈ ਕੇ ਪਿੱਛੇ ਬੱਕਰੇ ਦਾ ਹੀ ਨਹੀਂਗਾ। ਉਹ ਨਹੀਂ ਇਹ ਤੇ ਭਾਈ ਆ ਕਿਤੇ ਦੱਸ, ਮਜ਼ਾਕ ਵੀ ਛੱਡ ਦਿਆ ਕਰ। ਨਹੀਂ ਮੈਨੂੰ ਤਾਂ ਇੱਦਾਂ ਹੀ ਲੱਗਣ ਡਿਆ, ਇੰਨਾ ਮਜ਼ਾਕ। ਚਲੋ ਫੜੋ ਫਿਰ। ਉਹ ਮੈਂ ਤੈਨੂੰ ਅਜੇ ਵੀ ਕਹਿਣ ਡਿਆ ਸੀ ਰਹਿਣ ਦੇ, ਮੇਰੇ ਮੂੰਹ ਨੂੰ ਖੂਨ ਲੱਗ ਗਿਆ ਤੇ ਇਹ ਬੜਾ ਮਹਿੰਗਾ ਪੈਣਾ ਸੀ। ਨਹੀਂ ਮਹਿੰਗਾ ਪੀਂਦਾ।
ਭਰਾਵਾ ਸਾਡੇ ਕੋਲ ਅੱਗੇ ਓਨੀ ਕੁ ਵਾ, ਇੰਨੀ ਆਮਦਨ ਹੈ ਨਹੀਂ ਆ ਜਿਹੜੀ ਅਸੀਂ ਰੋਜ਼ ਪੀ ਲੈਣੀ ਆ। ਉਹ ਮੈਂ ਪਿਆਲ ਦਿਆ ਕਰਨੀ ਆ, ਤਾਂ ਹੀ ਤਾਂ ਮੈਂ ਲੱਗ ਨਹੀਂ ਲੈਣੀ ਤਾਈ ਨਾ, ਅਜੇ ਮੇਰੀ ਅੱਖ ਜੀ ਫੜਕਣ ਡਈ ਹੋ ਇਧਰਲੀ। ਤੇਰਾ ਪਤਾ ਨਹੀਂ ਮੁੜ ਕੇ ਕੀ ਫੜਕਣਾ ਵਾ, ਕਦੇ ਵੀ ਸੋਚਣਾ। ਚੱਕ ਦੇ ਕੰਮ ਖਿੱਚ ਦੇ ਭਾਈਆ, ਉਹ ਬਹੁਤ ਵਧੀਆ ਵਾ। ਮੈਂ ਕਿਹਾ ਉਹਨੇ ਪਹਿਲੇ ਤੋੜ ਦੀ ਦਿੱਤੀ ਹੋਵੇ, ਹਾਂ ਉੱਤੇ ਵੇ ਬਣਦੀ ਝੱਗ। ਮੈਂ ਕਿਹਾ ਵੀ ਇੱਕ ਵਾਰੀ ਆਪਣੇ ਭਾਈਏ ਨੂੰ ਪਿਆਲਣੀ ਆ ਵਧੀਆ ਖੜ ਕੇ, ਬਾਅਦ ਚ ਭਾਵੇਂ ਅੰਗਰੇਜ਼ੀ ਲਿਆ ਲਿਆ ਪੀ ਲਿਆ ਕਰਾਂਗੇ, ਕੋਈ ਨੀ। ਤੈਨੂੰ ਹਲਾ ਹਲਾ ਵਿਖਾ ਲਈ ਜਾਂਦਾ ਬਣਦੀ ਝੱਗ, ਤੇ ਉੱਥੋਂ ਪਾਣੀ ਦਾ ਵੀ ਫਲ ਲਿਆਉਂਦਾ ਮੱਗ। ਉਹ ਮੈਂ ਤਾਈ ਕਰਕੇ ਨੀ ਗਿਆ, ਉੱਤੋਂ ਦੀ ਮੈਂ ਆਇਆ ਵਾਂ ਉਧਰੋਂ ਦੀ, ਤੇ ਮੈਂ ਕਿੱਧਰੋਂ ਫੜ ਫੜ ਕੇ ਫਿਰ ਜਾਂਦਾ ਰਹੂੰ ਘੁੰਮ ਕੇ। ਮੈਂ ਉੱਥੋਂ ਪਾਣੀ ਦਾ ਕੋਈ ਜੁਗਾੜ ਕਰ ਲਵਾਂਗੇ। ਆਵੇ ਇੱਥੇ ਲੱਗਦਾ ਭਾਈਏ ਨੇ ਇਕੱਲੇ ਨੇ ਪੈਗ ਲਾਇਆ ਜੀ, ਆਵੇ ਭੁਜੀਆ ਸੁੱਟਿਆ। ਉਹ ਨਹੀਂ, ਉਹ ਭਰਾਵਾ ਹੀ ਨੇ ਜੋਗੇ ਕਿਤੇ ਆ, ਤੇ ਤੂੰ ਹੁਣ ਬਹੁਤੀ ਜਿੱਦ ਕਰਨ ਡਿਆ ਵਾ। ਹਾਂ, ਤੇ ਮੈਂ ਹੁਣ ਤੇਰਾ ਦਿਲ ਕੀ ਤੋੜਨਾ ਵਾ, ਪਰ ਫਿਰ ਵੀ ਜਿੱਦ ਕਾਦੀ ਆ ਯਾਰ, ਇਹ ਪਿਆਰ ਹੁੰਦਾ ਵਾ। ਪਰ ਅੰਦਰਲੀ ਗੱਲ, ਮੈਂ ਇਕੱਲਾ ਵੀ ਪੀ ਸਕਦਾ ਸੀ ਉਹ ਚ ਬੱਚੇ ਤੇ ਬਹਿ ਕੇ, ਪਰ ਫਿਰ ਤੁਸੀਂ ਕਦੀ ਇਧਰੋਂ ਵੇਖਣਾ ਕਦੀ ਉਧਰੋਂ ਵੇਖਣਾ, ਸੁਣਾਵਾ ਮਿਲ ਹੀ ਜਾਣਾ ਵੀ ਇਕੱਲੇ ਇਕੱਲਿਆਂ ਪੀ ਲਈ। ਮੈਂ ਚੱਲ ਆਵਾਜ਼ ਦੇ ਹੀ ਦਿੰਦਾ ਵਾ, ਤੇ ਜੇ ਘਰ ਪਤਾ ਲੱਗ ਗਿਆ ਫਿਰ। ਉਹ ਨਹੀਂ ਪਤਾ ਲੱਗ ਜੂਗਾ ਤੇ ਫਿਰ ਕੀ, ਉਹਨਾਂ ਨੂੰ ਪਤਾ ਹੀ ਆ। ਉਹ ਭੈਣਾਂ ਤੇਰੀਆਂ ਨੇ ਛੱਡਣਾ ਮੈਨੂੰ, ਵਾਕਿਆ ਇਹ ਵੀ ਗੱਲ ਹੈਗੀ ਆ। ਤੁਹਾਨੂੰ ਤੇ ਕੱਖ ਨਹੀਂ ਕਹਿਣਾ, ਮੇਰਾ ਕੁਛ ਰਹਿਣ ਨਹੀਂ ਦੇਣਾ। ਤੇ ਤੇਰਾ ਅੱਗੇ ਵੀ ਕਿਹੜਾ ਹੈਗਾ ਵਾ ਜਿਹੜਾ ਰਹਿਣਾ ਨਹੀਂ ਹੈ। ਚੱਲ ਹੁਣ ਬਹੁਤੀਆਂ ਗੱਲਾਂ ਨਾ ਕਰ ਭਾਈਆ, ਕਰ ਲਾ ਤੇ ਚੱਲ। ਉਹ ਜਾਨਵਰ ਤੇ ਆਪਣਾ ਹੀ ਬੈਠਾ ਨਾ, ਸੋਨੂੰ ਆ ਕੰਨ ਜਿਹੜੇ ਆ ਯਾਰ, ਬਹੁਤ ਪੈਗ ਲਾਉਣ ਪੈਗ ਹੀ ਲਾਉਣ ਡੇ ਆ, ਐਡੇ ਗੌਰ ਨਾਲ ਵੇਖਣ ਦੀ ਕੀ ਲੋੜ ਹੈ। ਕੱਲ ਪਰਸੋਂ ਤਾਂ ਫਿਰ ਰੌਲਾ ਪੈਣ ਡਿਆ ਸਾਡੇ ਘਰ, ਪੈਗ ਲਾਉਣਾ ਪੈਗ ਲਾਉਣਾ, ਮੈਂ ਪਿਆਲਣੀ ਮੈਂ ਪਿਆਲਣੀ, ਮੁਰਗਾ ਲਿਆਓ। ਜਦੋਂ ਉਹਨੇ ਫੋਨ ਕਰਕੇ ਕਹਿਤਾ ਵੀ ਮੈਂ ਨੀ ਪੀਣੀ, ਤੇ ਹੁਣ ਉਹਨੂੰ ਬਾਹਰ ਲੈ ਗਿਆ ਹੋਣਾ ਬੱਚਿਆਂ ਨੂੰ ਕੰਮ ਨਾ ਭਾਂਦਾ ਨਾ ਜਾ ਕੇ, ਏਦਾਂ ਦੇ ਕੰਮ ਸੁੱਤਾ ਲਾਉਣਾ। ਤੁਹਾਡੇ ਕਿਹਾ ਮੈਂ ਇਹ ਗੱਲ ਵੱਧ ਜਾਣੀ ਆ, ਡੈਡੀ ਮੰਮੀ ਨੂੰ ਕਹਿ ਲੈਣ ਦੋ, ਮੰਮੀ ਤੇ ਵੈਸੇ ਕਿਸੇ ਦੇ ਹਿਰਕ ਤੇ ਗਈ ਆ ਤਾਈ ਦੇ ਨਾਲ। ਨਹੀਂ ਨਾ, ਮੰਮੀ ਡੈਡੀ ਨੇ ਕੁਛ ਕਹਿਣਾ ਤੇ ਨਾ ਇਹਨੇ ਬੰਦਾ ਬਣਨਾ, ਤੈਨੂੰ ਬੰਦਾ ਮੈਨੂੰ ਬਣਾਉਣਾ ਪੈਣਾ ਵਾ। ਇਹਨੇ ਤਾਂ ਕਦੀ ਪੀਤੀ ਵੀ ਨਹੀਂ ਤੇ ਇਹਨੇ ਮੈਨੂੰ ਜਦ ਆਪ ਵੀ ਮੰਗਿਆ ਨਾ, ਉਹਨੇ ਪੀਤੀ ਤੇ ਨਾ ਕਦੀ ਉਹਨੇ ਪੀਤੀ ਆ ਨਾਲ ਬੈਠਾ ਵਾ, ਤਾਈ ਨੇ ਤਾਂ ਸਾਡੇ ਦੁਆਲੇ ਹੋ ਲੈਣਾ ਵਾ। ਮੈਨੂੰ ਇਹ ਦੱਸੋ, ਸਾਨੂੰ ਕੀ ਪਤਾ ਉਹਨਾਂ ਦਾ ਜਵਾਈ ਪੀਂਦਾ ਕਿ ਨਹੀਂ ਪੀਂਦਾ, ਸਾਨੂੰ ਕੀ ਪਤਾ ਹੁਣ। ਮੈਨੂੰ ਸਾਰਾ ਪਤਾ, ਮੈਂ ਪੁੱਛਗਿੱਛ ਕੀਤੀ ਪਿੰਡ ਵਾਲਿਆਂ ਨੇ। ਉਹ ਪੁੱਛਗਿੱਛ ਤੇ ਲੋਕੀ ਝੂਠ ਬੋਲ ਦਿੰਦੇ ਹੁੰਦੇ ਆ, ਝੂਠ ਬੋਲ ਦਿੰਦੇ ਆ। ਉਹ ਸਾਡੇ ਮੁੰਡੇ ਨੇ ਤਾਂ ਕਦੀ ਪੀਤੀ ਨਹੀਂ, ਤੇ ਹੁਣ ਉਹਨੇ ਲੋਟ ਪੋਟ ਹੋ ਜਾਣਾ ਤੇ ਘਰ ਆਣ ਕੇ ਵੇਖੀ ਚਾਂਗਰਾਂ ਮਾਰਨੀਆਂ ਮੁੜ ਕੇ ਸਦਾਈਏ ਨੇ। ਚਾਂਗਰਾਂ ਵੀ ਕੋਈ ਗੱਲ ਨਹੀਂ ਗੀ, ਮੈਨੂੰ ਇਹ ਆ ਕਿ ਜੇ ਕਦੇ ਉੱਡਿਆ ਨਾ ਪੁਰਾਣਾ ਉਲਟੀਆਂ ਉਲਟੀਆਂ ਕਰਨ ਦੇਤਾ ਇਹਨੂੰ, ਸਿਆਪਾ ਨਵਾਂ ਸਾਡੇ ਭਾਅ ਦਾ ਪੈ ਜਾਣਾ ਵਾ। ਤਾਈ ਤੇ ਅੱਗੇ ਨਹੀਂ ਗੱਲ ਛੱਡਦੀ, ਮੇਰੇ ਆਦਮੀ ਨੂੰ ਸ਼ਰਾਬ ਪਿਆਲਦੇ ਰਹੇ, ਫਲਾਣ ਕਰਦੇ ਰਹੇ, ਤੇ ਤਾਂ ਸਾਨੂੰ ਕੀ ਪਤਾ, ਅਸੀਂ ਤੇ ਬਾਅਦ 'ਚ ਆਈਆਂ ਵਿਆਹੀਆਂ। ਚੱਲ ਤੂੰ ਜਾ ਅੰਦਰ, ਮੈਂ ਵੇਖਣਾ ਕੀ ਕਰਦਾ ਵਾ, ਤੇਰੇ ਮੈਂ ਲਾਉਣਾ ਦੋ ਜਾ। ਮੇਰੀ ਗੱਲ ਸੁਣ, ਹਾਂ ਕੰਮ ਨਾ ਕਰਿਓ, ਉਹਦੇ ਤੇ ਅੱਗੇ ਨਹੀਂ ਗੱਲ ਪੁੰਜੇ ਪੈਣ ਦਿੰਦੇ, ਮੁੜ ਕੇ ਸਾਡੇ ਵਾਲਾਂ ਨੂੰ ਫੜਨਗੇ ਆਣ ਕੇ। ਕੱਲ੍ਹ ਮੈਂ ਲਿਆਉਣਾ ਘਰ 'ਤੇ ਲਿਆਵਾਂ, ਉਹਨੂੰ ਫਿਰ ਤਮਾਸ਼ਾ ਲਾਊ ਕੋਈ ਫਿਰ। ਆਹ ਬੰਦੇ ਦੀ ਸੱਚੀ ਢਿੱਲ ਨਹੀਂ ਵੀ ਚੜਦਾ, ਵੀ ਰਹਿਣ ਦਫਾ ਕਰ, ਸਾਨੂੰ ਕੀ ਲੱਗੇ ਜੋ ਮਰਜ਼ੀ ਕਰਦਾ ਰਹੇ। ਬਾਹਰ ਕਦਾ ਰੌਲਾ ਪਾਇਆ ਇਹਨਾਂ ਨੇ, ਆਹ ਮੈਂ ਬਾਅਦ 'ਚ ਕਰਦੀ, ਪਹਿਲਾਂ ਵੇਖ ਹੀ ਲਵਾਂ। ਆਪਣੇ ਵਾਲੇ ਵੱਲ ਵੇਖ ਲਾ, ਕੀ ਕਰਤੂਤਾ ਘੋਲਣ ਡਿਆ, ਸ਼ਰਾਬ ਪੀਣ ਡਿਆ ਈ।
ਉਹ ਜਾਊਗਾ ਦੀਦੀ ਉਹ ਤੇ ਉਦਾਂ ਹੀ ਬੈਠੇ ਨਾ, ਤੁਹਾਨੂੰ ਏਡੀ ਦੂਰੋਂ ਦੇਖ ਗਿਆ ਵੀ ਉਹ ਪੀਣ ਡੇ ਆ, ਉਹ ਤੇ ਉਦਾਂ ਹੀ ਉਹ ਵੇਖਣਾ ਬੈਠੇ ਗੱਲਾਂ ਕਰਨ ਡੇ, ਨਾ ਅੱਖਾਂ ਕੇ ਕੋਲ ਡੋਡੇ ਆ, ਅੰਨੀ ਹੋਈ ਆ, ਉਹ ਮੈਨੂੰ ਦੂਰੋਂ ਦਿਖਣ ਡੇ ਤੇ ਤੈਨੂੰ ਕਿਉਂ ਨੀ ਦਿਖਣ ਡਿਆ ਭਲਾ? ਦੀਦੀ ਬਸ ਤੁਸੀਂ ਨਾ ਕੋਈ ਗੱਲ ਲੱਭ ਹੀ ਲਿਆ ਕਰੋ ਸਾਨੂੰ ਮਾੜਾ ਕਹਿਣ ਵਾਸਤੇ, ਜਾਂ ਉਹਦੇ ਵਿੱਚ ਕੋਈ ਨਾ ਕੋਈ ਨੁਕਸ ਲੱਭਦੇ ਰਿਹਾ ਕਰੋ ਵੀ ਉਹ ਕੀ ਕਰਦਾ ਤੇ ਕੀ ਨਹੀਂ। ਜਾ ਨੀ ਬੁਣੀਏ ਬੁਣੀਏ, ਇੰਨਾ ਬੁਣ ਬੁਣਾ ਨਾ ਵਿਖਾ ਮੈਨੂੰ ਸਾਰਾ ਪਤਾ, ਚਾਦਰ ਤੂੰ ਬਥੇਰੀਆਂ ਪੜਦੇ ਨਾ ਇੰਨੇ ਪਾ, ਹਜੇ ਕੱਲ ਪਰਸੋਂ ਤੇ ਉਹ ਕਹਿਣ ਡੇ ਮੈਂ ਸ਼ਰਾਬ ਪਿਆਲਨੀ ਤੇ ਪਿਆਲ ਤੇ ਨਹੀਂ ਦਿੱਤੀ, ਗੱਲਾਂ ਕਰਦੇ ਤੇ ਪਿਆਲਣ ਚ ਬੜਾ ਫਰਕ ਵਾ ਦੀਦੀ। ਲਿਆਉਣ ਲੱਗਾ ਸੀ ਨਾ, ਮੁਰਗਾ ਵੀ ਲੱਗਾ ਸੀ ਨਾ ਮੈਨੂੰ ਬਣਾਉਣ ਤੇ ਮੁੜ ਕੇ ਉਹਨੇ ਮਨਾ ਕਰ ਦਿੱਤਾ, ਹੁਣ ਆਪ ਚੱਲ ਗਿਆ ਹੀ ਉਹਦਾ ਗੂੰਹ ਖਾਣ। ਕੀ ਡੇਲੇ ਕੱਢਦੀ ਆ, ਥੋੜਾ ਜਿਹਾ ਨਾ ਬੋਲਣ ਲੱਗੇ ਵੇਖ ਲਿਆ ਕਰੋ, ਦੇਰ ਲੱਗਦਾ ਵਾ ਤੁਹਾਡਾ, ਜਿਹਨੂੰ ਮੂੰਹ ਚੁੱਕ ਕੇ ਏਦਾਂ ਹੀ ਬੋਲਣ ਲੱਗ ਪੈਂਦੇ ਹੁੰਦੇ, ਆਸਾ ਪਾਸਾ ਵੇਖ ਲਿਆ ਕਰੋ ਬੋਲਣ ਲੱਗੇ ਥੋੜਾ ਜਿਹਾ, ਨਾ ਪਾਸੇ ਮੇਰੇ ਫੁੱਲ ਵਾ ਤੇ ਆਸੇ ਮੇਰੇ ਚ ਬੱਚਾ ਵਾ, ਕਿਹਦੇ ਵੱਲ ਵੇਖਾ ਬੋਲਦੇ ਆ ਆਪਣੀ ਮਤ ਆਪਣੇ ਕੋਲ ਕਿਤੇ ਨੀ ਜਲੂਸ ਕੱਢਣ ਡਿਆ, ਓਦਾਂ ਬੈਠੇ ਗੱਲਾਂ ਬਾਤਾਂ ਮਾਰਨ ਡੇ, ਤੁਹਾਡੇ ਕੋਲ ਓਦਾਂ ਨੀ ਚਰਿਆ ਜਾਣ ਡਿਆ ਵੀ ਓਦਾਂ ਦਾ ਸਾਂਝ ਕਾਹਤੋਂ ਪਾਉਣ ਡਿਆ ਵਾ। ਤਾਈ ਤੇ ਅੱਗੇ ਨੀ ਸਾਨੂੰ ਟੀਕਾ ਦਿੰਦੀ, ਹੁਣ ਹੋਰ ਖਾ ਲਈ ਉੱਥੇ, ਕੀ ਖਾਉਂਗੀ ਮਨਪ੍ਰੀਤ ਵੀ ਚਲ ਗਈ ਆ ਤੇ ਮੰਮੀ ਵੀ ਘਰ ਹੈ ਨੀ, ਤੇ ਘਰ ਜਿਹੜਾ ਵੱਢਣ ਖਾਣ ਨੀ ਪੈਣ ਡਿਆ ਆ, ਵੇਖਣਾ ਇਹਨਾਂ ਨੂੰ ਉਧਰ ਨੂੰ ਗਏ ਬੰਬੀ ਵੱਲ ਨੂੰ ਕਿਤੇ ਆਏ ਨੀ ਹਜੇ ਤੱਕ। ਉਹ ਤੇ ਸਭ ਹੀ ਲਾਗੇ ਬੈਠੇ ਆ, ਕਿਉਂ ਇਹਨੇ ਪੁੱਠੀ ਪੱਟੀ ਪੜਾਉਣੀ ਇਹਨੇ ਹੁਣ ਇਹਨਾਂ ਨੂੰ ਵੀ, ਪਹਿਲਾਂ ਡੈਡੀ ਨੂੰ ਵੀ ਮਗਰ ਲਾੜਿਆ ਸ਼ਰਾਬ ਪਿਆਲਦੇ ਰਹੇ ਤੇ ਉਹਦੇ ਵਿਚਾਰੇ ਇੱਦਾਂ ਹੋ ਗਏ, ਹੁਣ ਇਹਨਾਂ ਨੂੰ ਵੀ ਕੋਈ ਪੁੱਠੀ ਮੱਤ 'ਤੇ ਲਾਉਣਾ, ਕੋਈ ਸਿੱਧੀ ਤਾਂ ਇਹਨਾਂ ਨੇ ਦੱਸਣੀ ਨਹੀਂ ਪੈਲੀ ਦੇ ਲਾਲਚ ਨੂੰ, ਹੁਣ ਕਿਹਨੂੰ ਦੱਸਾਂ ਮੈਂ। ਉਹ ਨਾ ਇਹ ਚਾਚੀ ਕੀ ਵੀ ਘਰ ਹੈ ਨਹੀਂ ਆ, ਪੀਰ ਨੂੰ ਦੱਸ ਕੇ ਆਉਂਦੀ ਆ ਵੀ ਉਹਨੂੰ ਸਮਝਾ ਲਓਗੋ, ਉਹ ਨਾ ਇੱਥੇ ਕਪੱਤ ਹੋਏ ਮੁੜ ਕੇ ਠਾਣਾ ਉਠਾਣੀ ਹੋਣਾ ਵਾ ਤੇ ਹੁਣ ਹੀ ਸੁਧਰਦਾ ਜੇ ਚੰਗੀ ਗੱਲ ਆ। ਹੱਸ ਕੇ ਆਉਂਦੀ ਨਾ ਵੀਰ, ਮੈਂ ਤੇਰੇ ਵੱਲ ਹੀ ਚੱਲੀ ਸੀ। ਕਿਉਂ ਕੀ ਗੱਲ ਹੋ ਗਈ ਆ? ਉਹ ਵੇਖ ਲਓ ਆਪਣੇ ਭਰਾ ਨੂੰ, ਜੇ ਮੇਰਾ ਭਰਾ ਤਾਂ ਤੇਰਾ ਵੀ ਭਰਾ ਹੀ ਲੱਗਦਾ ਵਾ। ਮੇਰਾ ਤਾਂ ਭਰਾ ਲੱਗਦਾ ਪਰ ਪੁੱਠੀਆਂ ਮੱਤਾਂ ਦੇਣ ਡੇ ਲੱਗਦੇ ਇਹਨਾਂ ਨੂੰ। ਕੋਈ ਨਹੀਂ ਮੈਂ ਹੀ ਵੇਖਿਆ ਉੱਥੋਂ, ਮੈਂ ਤਾਂ ਹੀ ਚੱਲਿਆ ਇਹਦੇ ਵੱਲ। ਸਮਝਾ ਲਓ ਇਹਨੂੰ। ਨਹੀਂ ਮੈਂ ਦੋਵਾਂ ਨੂੰ ਸਮਝਾਉਣਾ ਵਾ। ਆਹੋ ਕਿ ਤੁਸੀਂ ਕਿਹੜੇ ਲੱਛਣ ਕਰਨ ਰਾਹ ਦੇ ਬੈਗ ਦੋਵੇਂ ਜਾਣੇ। ਉਹ ਨਾ ਇਹ ਮੁੜ ਕੇ ਗੱਲ ਠਾਣੋ ਠਾਣੀ ਚੱਲ ਜੇ। ਉਹ ਨਹੀਂ ਨਹੀਂ ਕੋਈ ਗੱਲ ਨਹੀਂ, ਤੂੰ ਅੰਦਰ ਬਹਿ ਜਾ ਕੇ, ਤਾਈ ਕਿੱਥੇ ਆ? ਉਹ ਨਹੀਂ ਘਰ, ਤੇਰੇ ਦੇ ਘਰ ਗਈ। ਤਾਈ ਨੂੰ ਨਾ ਕੱਖ ਵੀ ਦੱਸੀ, ਮੈਂ ਸਮਝਾਉਣਾ ਦੋਵਾਂ ਨੂੰ ਜਾ ਕੇ। ਆਹੋ ਸਮਝਾ ਲਓ। ਮਨਪ੍ਰੀਤ ਚੱਲ ਗਈ, ਜੀ ਨੀ ਲੱਗਣ ਡਿਆ। ਠੀਕ ਆ, ਮੈਂ ਪਤਾ ਨੀ ਕੋਈ ਗੱਲ ਹੋਈ ਖਰੇ। ਨਹੀਂ ਕੋਈ ਗੱਲ ਨੀ, ਵੇਖਣ ਤੋਂ ਤਾਂ ਨੀ ਇੱਦਾਂ ਲੱਗਣ ਡਿਆ ਤੇ ਮਨਪ੍ਰੀਤ ਕਰਕੇ ਨੀ ਜੀ ਲੱਗਣ ਡਿਆ। ਇਹਨੇ ਖਰੇ ਜਿੱਦਾਂ ਮੇਰੇ ਨਾਲ ਮੂੰਹ ਬਣਾਇਆ ਵਾ, ਕੀ ਪਤਾ ਹੀ ਰੱਬ ਹੀ ਜਾਣੇ। ਲੈ ਕੁਛ ਆ ਰਹਿ ਗਈ ਜਿਹੜੀ, ਮੈਂ ਪਾਲੀ ਨਾਲ ਰਹਿਣ ਦੇ ਤੂੰ।
ਬਣੀ ਰਹਿ ਗਈ, ਵੇਖੀ ਜੀ ਡੋਬੀ ਨਾ ਜਾਈ। ਸਿਆਪਾ ਖਾਨਾ ਤੂੰ ਨਵਾਂ ਡੇ ਤਿੰਨ ਚਾਰ ਦੇਸ਼ੇ, ਕੋਈ ਸ਼ਰਮ ਜਿਹਾ ਹੈਗੀ ਕਿ ਨਹੀਂ ਹੈਗੀ ਹੈ? ਤਮਾਸ਼ਾ ਲਾਉਣ ਆ ਗਏ ਜੇ, ਉੱਠੋਂ ਉੱਠ ਕੇ ਆਏ ਜੇ, ਦੀਦੀ ਦੀ ਕਮੀ ਉਹਨੂੰ ਵੀ ਲੈਣ ਆਈ। ਆਪਾਂ ਆਵਾਜ਼ ਮੈਂ ਰੱਬ ਦਾ ਵਾਸਤੇ ਘਰ ਚਲ ਜਾ ਜਾ ਚਲ ਜੂੰਗੀ ਮੈਂ। ਨਹੀਂ ਚਲ ਪਰੋਣਾ ਉੱਠ ਤੂੰ, ਇਹਨੂੰ ਬੈਠਾ ਓਏ ਨਹੀਂ ਆ ਓਏ ਓਏ ਤਾਣਾ ਵੀ ਉਹਨੇ ਭਾਈਆ ਜੀ ਚਲ ਜਾਣਾ। ਚਲ ਪਰੋਣਾ ਉੱਠ ਨਹੀਂ ਮੈਂ ਉਹਨਾਂ ਤੁਸੀਂ ਜਾ ਉਹ ਸੁਮਨ ਨਹੀਂ ਨਿਕਲ ਕਰ ਕਰ ਲਈ ਭਾਈਆ ਨਹੀਂ ਜਣਾ ਉਹ ਨਹੀਂ ਆਦਾ ਨਹੀਂ ਭਾਈਆ ਸੁਮਨ ਮੈਨੂੰ ਆਖ ਨਹੀਂ ਉਹਨੂੰ ਨਹੀਂ ਆ ਤੁਹਾਨੂੰ ਭਾਈਆ ਨਹੀਂ ਜਾ ਚਲ ਜਾਣਾ ਕੋਈ ਨਹੀਂ ਤੁਸੀਂ ਭਾਜੀ ਇੱਥੇ ਕਹਿੰਦੇ ਤਮਾਸ਼ਾ ਲਾਉਣਾ ਆਪੇ ਇਹਨਾਂ ਨੇ ਆ ਜਾਣਾ ਸੀ ਦੀਖਾ ਕੇ ਜਾ ਭਾਈ ਜੀ ਤੂੰ ਮੈਨੂੰ ਦਿਖਾ ਇੱਧਰ ਆ ਕੋਈ ਨਾ ਤੁਸੀਂ ਤੁਸੀਂ ਚਲ ਜਾ ਉਹ ਗੱਲ ਸੁਣ ਆਣ ਕੇ ਕੀ ਗੱਲ ਵਾ ਤੁਸੀਂ ਇੱਧਰ ਆ ਜਾ ਸਾ ਚੁੱਪ ਕਰਕੇ ਬੈਠੇ ਆ ਉਹ ਥਾਣੇ ਚੱਲੀ ਗਈ ਅਗਲੀ ਕੌਣ ਥਾਣੇ ਚੱਲਾ ਸੁਮਨ ਅਰੇ ਮੈਂ ਪਰਚਾ ਦੇਣਾ ਮੇਰਾ ਕਿਵੇਂ ਦੇ ਬੰਦੇ ਨੂੰ ਡਿਆ ਸ਼ਰਾਬ ਪਿਆਲਣ ਉੱਥੇ ਆਹੋ ਚੂਚਾ ਹੋ ਨਾ ਜਦੋਂ ਉਹਨੂੰ ਮੂੰਹ ਚ ਫੜਾ ਦਿਆ ਉਹਨੂੰ ਪਿਆਲਣ ਡਿਆ ਉਹ ਵੀ ਕਿਸੇ ਨਹੀਂ ਮੰਨਣੀ ਜੇ ਪੁਲਿਸ ਆਦੀ ਫਿਰ ਚੰਗੀ ਰਹੇਗੀ ਤੁਸੀਂ ਉਹਨੂੰ ਕਹਿ ਕੇ ਆਏ ਨਾ ਤਾਂ ਹੀ ਉਹਨੇ ਮੇਰਾ ਸਾਹਮਣੇ ਬਣਾਇਆ ਸੀ ਚੰਗਾ ਖਸਮਾਂ ਨੂੰ ਖਾਓ ਜਾ ਕੇ ਮੈਂ ਉਹਨੂੰ ਲਾ ਕੇ ਚੱਲਿਆ ਬੈਠਾ ਰਹਿਣ ਦੇ ਉਹਨੂੰ ਬੈਠਾ ਰਹਿਣ ਦੇ ਉਹ ਲੈ ਜਿਹੜਾ ਪਰ ਆ ਤੂੰ ਤੂੰ ਸੌਗੀ ਮੈਂ ਵੇਖ ਲੂ ਪੁਲਿਸ ਨੂੰ ਰਹਿਣ ਦੇ ਉਹਨੂੰ ਜਾ ਚੱਲ ਪਰੋਣੇ ਉੱਠ ਭਾਈ ਯਾਰ ਕੋਈ ਨਹੀਂ ਜਾਣਾ ਮੈਂ ਆਪ ਹਰ ਪਾਸੇ ਸੱਚੇ ਭਨ ਜਾਣਾ ਦੂਜੇ ਬੰਦੇ ਨੂੰ ਬਦਨਾਮ ਕਰ ਦੇਣਾ ਨਾਲ ਚਲ ਉੱਠੋ ਜਾਓ ਇਹ ਆ ਗਏ ਬਸ ਆ ਜਾਗੇ ਜਾਓ ਉਹ ਸੁਮਨ ਘਰ ਕੱਲੀ ਆ ਡਈ ਡੀਕਣ ਕੋਈ ਗੱਲ ਨਹੀਂ ਕੱਲੀ ਨੂੰ ਵੀ ਹੋ ਜਾ ਮੈਂ ਰਾਹ ਜੀ ਬੈਠਾ ਨਹੀਂ ਆਉਂਦੀ ਉਹਨੂੰ ਘਰ ਆ ਨਾ ਨਾ ਆ ਗਿਆ ਮੈਂ ਜਾਓ ਤੁਸੀਂ ਜਾਓ ਓਏ ਉੱਠ ਕੋ ਯਾਰ ਕੀ ਰਹਿ ਕਰ ਨਵੇਂ ਜਣੇ ਤੁਸੀਂ ਨਾ ਕੀ ਆ ਤੂੰ ਮੇਰੇ ਘਰ ਵਾਲੇ ਦੇ ਦਿਵਾਲੇ ਹੋ ਗਈ ਜੇ ਤੈਨੂੰ ਮੈਂ ਇੱਥੇ ਘਲਾ ਹੀ ਦਿੱਤਾ ਵਾ ਤੇ ਮੈਂ ਇਹਨੂੰ ਫਲਣ ਨੂੰ ਘਲਾਇਆ ਸੀ ਤੈਨੂੰ ਮੈਂ ਤੇ ਵੇਖਣਾ ਹੀ ਮੈਂ ਭਾਜੀ ਨੂੰ ਥੋੜੀ ਕਿਹਾ ਇੱਥੇ ਆ ਕੇ ਰੌਲਾ ਪਾ ਰੌਲਾ ਤੇ ਉਹ ਬੌਂਡੇ ਹੀ ਮੈਂ ਪਾਇਆ ਸੀ ਇੱਥੇ ਸਾਰੀਆਂ ਆਵਾਜ਼ਾਂ ਦੇਰੀਆਂ ਘਰ ਜਾਣਨੀ ਆ ਥੋੜੀ ਬਹੁਤ ਸ਼ਰਮ ਕਰ ਤੇ ਤੋਂ ਵੱਡਾ ਵਾ ਤੇ ਵੱਡੇ ਨੇ ਆਣ ਕੇ ਤਮਾਸ਼ਾ ਲਾਇਆ ਮੈਂ ਕਿਹਾ ਥੋੜੀ ਇੱਥੇ ਵੀ ਤਮਾਸ਼ਾ ਲਾਓ ਆਣ ਕੇ ਮੈਂ ਕਹਿੰਦਾ ਤੁਹਾਨੂੰ ਥੋੜਾ ਜਿਹਾ ਮੈਂ ਤੁਹਾਨੂੰ ਉਦੋਂ ਡੱਗਿਆ ਸੀ ਨਾ ਵੀ ਨਹੀਂ ਆਉਣਾ ਇੱਥੇ ਦਫਾ ਕਰੋ ਪਰ ਮਰ ਲੈਂਦੇ ਇਹਨੂੰ ਚਲੋ ਭਾਜੋ ਤਾਂ ਭਾਜੋ
ਉੱਠੋ ਹੁਣ ਤੁਸੀਂ ਵੀ ਕਿ ਤੁਸੀਂ ਵੀ ਇੱਥੇ ਬੈਠੇ ਰਹਿਣਾ ਵਾ ਯਾ ਮੈਂ ਆ ਜਾਣਾ ਉਹ ਉੱਠੋ ਹੁਣ ਭਈਆ ਚਲੀ ਆਪਾਂ ਜਾ ਚੱਲ ਮੈਂ ਆ ਗਿਆ ਤੂੰ ਚੱਲ ਉਹ ਆ ਜਾ ਉੱਠ ਕੀ ਬੰਦਿਆ ਵਾ ਜਾ ਜਾ ਕੁੜੀ ਆ ਗਈ ਉਹ ਕੁੜੀ ਆ ਗਈ ਕੋਈ ਨਹੀਂ ਕੁੜੀ ਵੀ ਵੇਖ ਲੈਂਦੀ ਐ ਗੱਲ ਸੁਣ ਕੋਈ ਨਹੀਂ ਕੁੜੀ ਕਹਿੰਦੀ ਕੋ ਉੱਠ ਵੀ ਮੈਂ ਤੈਨੂੰ ਕੀ ਕਹਿਣਾ ਆ ਰਹੀ ਕਿ ਕਸਰ ਜਿਹੜੀ ਤੂੰ ਹੁਣ ਪੂਰੀ ਕਰਨ ਦੇ ਜੇ ਕੋਈ ਇਹ ਪਰੌਣੇ ਨੂੰ ਨਹੀਂ ਕੋ ਗਾ ਉਹ ਨਹੀਂ ਕਹਿੰਦੀ ਕੋਈ ਜਾ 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 ਚੱਲ ਚੱਲ ਨਹੀਂ ਤੁਸੀਂ ਖੁਦ ਸਿਆਣੇ ਬਹਿਣੇ ਉਹਨਾਂ ਦੇ ਮਗਰ ਕਿਉਂ ਲੱਗਣ ਦੇ ਜੇ ਤੂੰ ਸਿਆਣਾ ਬਹਿਣਾ ਇੱਥੇ ਬਹਿ ਬਹਿ ਕੀ ਬਵਾ ਇੱਥੇ ਹੁਣ ਤੇਰੇ ਭਰਾ ਨੇ ਮੈਨੂੰ ਕਿਹਾ ਭਈਆ ਤੇਰੀ ਸੇਵਾ ਕਰਨੀ ਤੁਹਾਨੂੰ ਨਹੀਂ ਇਹ ਗੱਲਾਂ ਦਾ ਪਤਾ ਮੈਨੂੰ ਸਾਰਾ ਪਤਾ ਕੀ ਪਤਾ ਉਹਨੇ ਮੈਨੂੰ ਕਿਉਂ ਪਿਆਈ ਕਿਉਂ ਪਿਆਈ ਉਹ ਮੈਨੂੰ ਕਹਿੰਦਾ ਜਿਹੜੀ ਤੁਹਾਡੀ ਜ਼ਮੀਨ ਆ ਉੱਥੇ ਆਪਾਂ ਖੋਲਣਾ ਕੀ ਕਹਿੰਦੇ ਮੁਰਗੀਆਂ ਵਾਲੇ ਨੂੰ ਪੋਟਲੀ ਫਾਰਮ ਜਿਹ 'ਚ ਮੁਰਗੀਆਂ ਰੱਖਦੇ ਆ ਆਹੋ ਮੈਂ ਕੋਈ ਨਿਆਣਾ ਥੋੜ੍ਹੀ ਹਾਂ ਮੈਨੂੰ ਵੀ ਪਤਾ ਕਿਉਂ ਉਹਨੇ ਪਿਆਈ ਆ ਅਤੇ ਨਾਲੇ ਬੰਦਾ ਪੁੱਛੇ ਪਿਛਦਾ ਹੀ ਆ ਪਹਿਲਾਂ ਤੂੰ ਪੋਟਲੀ ਫਾਰਮ 'ਤੇ ਪੈਸੇ ਲਾਏਗਾ ਹੈਂ ਫਿਰ ਤੂੰ ਉਹ 'ਚ ਮੁਰਗੀਆਂ ਰੱਖੇਗਾ ਤੇ ਜਿੱਦਾਂ ਇੱਥੇ ਸਾਰਾ ਟੱਬਰ ਲੜ ਰਿਹਾ ਸੀ ਮੁਰਗੀਆਂ ਨਾਲੋਂ ਘੱਟ ਤਾਂ ਹੈ ਨਹੀਂ ਅਤੇ ਚੁੱਪ ਕਰਕੇ ਘਰ ਨੂੰ ਹੀ ਜਾਲੀ ਲਾਵੇ ਅਤੇ ਉੱਥੇ ਇਹਨਾਂ ਨੂੰ ਚੋਗਾ ਚਾਗਾ ਪਾ ਹੜਿਆ ਕਰੇ ਅਤੇ ਨਾਲੇ ਸਾਰਿਆਂ ਦੀ ਬਣੀ ਰਹੂਗੀ ਉਹ ਤਾਂ ਤੁਹਾਡੀ ਗੱਲ ਠੀਕ ਹੈ ਜਿੱਦਾਂ ਮਰਜ਼ੀ ਕਰਨਾ ਆਪਣੇ ਘਰ ਜੋ ਮਰਜ਼ੀ ਕਰਨਾ ਪਰ ਤੁਸੀਂ ਸਿਆਣੇ ਬਣੋ ਜੇ ਤੁਸੀਂ ਇਹੋ ਕੰਮ ਕਰਨਾ ਸੀ ਤਾਂ ਆਪਣੇ ਪਿੰਡ ਚੱਲ ਜਾਓ ਫਿਰ ਚਲੋ ਚੱਲੀਏ ਸਿਆਣੇ ਬਣ ਨੂੰ ਮੈਂ ਉਹਨੂੰ ਅੰਗੂਠਾ ਲਾ ਕੇ ਦੇਤਾ ਉਹ ਮੈਨੂੰ ਪਤਾ ਕਿਉਂ ਤੁਹਾਨੂੰ ਪਿਆ ਲੰਡਿਆ ਇਸੇ ਕੰਮ ਨੂੰ ਪਿਆ ਲੰਡਿਆ ਵੀ ਮੈਂ ਤੈਨੂੰ ਕੀ ਦੱਸਣ ਡਿਆ ਮੈਨੂੰ ਵੀ ਪਤਾ ਕਿਸੇ ਕੰਮ ਨੂੰ ਪਿਆ ਲੰਡਿਆ ਵੱਡੀ ਸਿਆਣੀ ਸਿਆਣੀ ਤਮਾਸ਼ਾ ਲਾ ਕੇ ਬਹਿ ਜਾਂਦੇ ਟੱਬਰ